वेलकम स्टूडेंट्स, वेलकम टू सुखेजा ट्यूशंस। कुछ बच्चियां दी डिमांड ते मैं अज पंजाबी दे विच कुछ क्वेश्चंस लेके आई हां। एहे क्वेश्चंस मोस्टली मैं कोडिंग डिकोडिंग चो लेके आई हां, ठीक है। एक दो क्वेश्चंस मैं होर चैप्टर्स चो लेके आई हां। कुछ बच्चे कहंदे हैं हर रोज कि मैडम जी तुसी पंजाबी दे विच करवाओ। देखो बच्चे, रीजनिंग चाहे इंग्लिश च करिए चलिए चाहे चाहे पंजाबी पंजाबी दे में। विच करिए, सेम ही ओदे विच जेड़े तरीके हैं ओह वरते जाते हैं, ठीक है। अज तुसी ध्यान नाल समझ समझ लो लो कि कि पंजाबी पंजाबी दे दे विच विच ते इंग्लिश दे विच किन्ना क फर्क हुंदा है रीजनिंग करन दे विच। उस तो बाद तुसी मैनू कमेंट करके जरूर दसियो कि तुसी पंजाबी च पढ़ना पसंद करोगे या इंग्लिश दे विच पढ़ना पसंद करोगे, या दोनों ही लैंग्वेज दे विच सोनू पढ़ाया जावे, दोनों ही भाषावां दे विच सोनू पढ़ाया जावे, ठीक है जी। अपनियां बच्ची रीजनिंग दियां रोज दो क्लासेस हुंदियां ने। एक हुंदी है शाम नू 6:15 बजे, ते दूसरी अपनी जेड़ी क्लास हुंदी है ओहो हुंदी है जी अपनी रात नू 10 बजे, ठीक है। फर्स्ट क्वेश्चन देखो जी। पहला क्वेश्चन, दिते गए विकल्पां विचों संबंधित शब्दां दी चोन करो। इन्हां ने की कहा है कि सोनू नीचे विकल्प दिते गए हैं, दिते गए विकल्प, ठीक है। संबंधित शब्दां दी चोन करो, शब्दां दी आपां ने चोन करनी है, जिवें कि कैंची, कपड़ा। अगे एदे नाल ही रिलेटेड आह चार ऑप्शन सोनू गिवन है, इन्हां चो तुसी लभना है। इनू वैसे कहंदे हैं एनोलॉजी, ठीक है। ये चैप्टर का नाम की है एनोलॉजी, ये आपां करांगे, पर ये सिंपल जा क्वेश्चन सी इस करके मैं पाता। एदे विच आपां ने लॉजिक लभना हुंदा है। हुण कपड़ा, कपड़ा किस चीज नाल कट्टिया जांदा है? कैंची नाल, ठीक है। हुण देखो लक्कड़ काहदे नाल कट्टी जांदी है? कुहाड़े नाल। ये आंसर बन सकदा है, एक बार आपां अगे देख लीए। चक्की पत्थर दी हुंदी है, पत्थर नाल कट्टी तां नहीं जांदी? पत्थर चाकू नाल तां नहीं कट्टिया जांदा? इट सिकल नाल तां नहीं ओह हुंदी, ठीक है। लक्कड़ ते कुहाड़ा, जिवें कि कपड़ा ते कैंची, उवें ही लक्कड़ ते कुहाड़ा। अगर इत्थे कैंची है, पहला कैंची है, फिर कपड़ा है, कैंची कपड़े नू कटदी है, तां नीचे भी आपां नू आही चाहिंदा, पहला कुहाड़ा चाहिंदा फिर लक्कड़ चाहिंदी है, ठीक है। सेम ही लॉजिक बनना चाहिंदा है, एवें नहीं कि उपर कैंची कपड़ा है नीचे लक्कड़ कुहाड़ा जी, ठीक है। बच्चे समझ आ गई? तो अपना आंसर की आ गया, ए आंसर अपना आ गया जी। अगे चलो बच्चे, इन्हां ने की कहा है, अंग्रेजी शब्द कोश दे अनुसार हेठ लिखे शब्दां नू अरेंज करो। शब्द कोश डिक्शनरी करवाए सी ना, डिक्शनरी मोड दे क्वेश्चन। अंग्रेजी शब्द कोश दे अनुसार हेठ लिखे शब्दां नू अरेंज करो। यह डिक्शनरी वाले क्वेश्चन जेडे की अपने फायरमैन का पेपर हो गया जिमें, या कॉन्स्टेबल का पेपर हो गया, वो आंसर आन दे बहुत ज्यादा चांसिस रहते हैं। इसलिए मैनू एवें है कि हर बच्चा बहुत ही ध्यान नाले क्वेश्चन करके जाए। मैं कहा सी ना, कोई इंग्लिश ते पंजाबी च ज्यादा अंतर नहीं हैगा, जिमें कि इन्होंने हुण शब्दकोश दा वरतों कर लिया, अरेंज करो, ठीक है। चलो जी, पहला पहला अक्षर की आएगा? पी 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 ही आएगा। वो तो बाद आर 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 आ रही है। फिर तीजा देखो, ई ए, मतलब ए वाला पहला आ जाऊगा। खत्म करो, कहानी खत्म है दी। फिर तीनों ई वाले हैं, ई आ गया, ठीक है। फिर अगे ए सी सी, मतलब ए वाला ही आऊगा पहला, ए दी कहानी खत्म। हुन सी सी है, सी सी आ गया जी, करो जी। आई ते ई, आई वाला, ए सॉरी ई वाला पहला आ जाऊगा, ई पहला आंदा है, देन आई। जेड़ा अक्षर, जिवें हुण आपां नूं इत्थे पता लग गया सी कि ए पहला आऊगा, अगला अक्षर देखण दी लोड़ ही नहीं, अगला अक्षर देखण दी लोड़ ही नहीं। क्लियर है? कोई डाउट इहदे विच? मैं पहला भी करवा चुकी हां जिन्हां बच्चियां ने क्लासेस लगाईयां ने, ठीक है। एक बार दोबारा भी दस दिनी हां कि किवें तुसीं देखना है। डिक्शनरी ऑर्डर देखो, डिक्शनरी ऑर्डर दे विच की हुंदा है, अल्फाबेटिकली ऑर्डर दे विच अरेंज किया होया हुंदा है, अल्फाबेटिकली ऑर्डर दे विच अरेंज किया होया हुंदा है, जिवें ए बी सी, पहला एक ए वाले को आ गए, फिर दूसरी ए वाले आ गए, फिर तीन ए वाले आ गए, फिर जेड़े बी नाल हैं वो आ गए, एवें ही हुंदा है। सेम अपन ए दे विच देखना है, पहला अक्षर पी है, चार बार अपना पी लिख लो। दूजा अक्षर आर, आर लिख लो। तीजा अक्षर ई, ए ई ई, ए ही पहला होगा, ए पहला होगा तो चौथा अक्षर देखने की लोड़ नहीं, क्योंकि ए अक्षर तो पहला ही आ गया अपना, ठीक है।
फिर अपना तीन अक्खरां च ई ई है, ई लिख दो। हुण ना चौथा अक्खर देखो इथे, ए तां खत्म ही हो गया ना अपना प्रेस, ए है इथे, की है सी है, इथे सी है। पहला ए वाला आऊगा ना, तां पहला ए वाला पूरा वर्ड ही लिखो, इनू करो खत्म। हुण सी एंड सी, सी ते सी, आई ते ई, पहला केड़ा आऊगा, ई वाला ही आऊगा, फिर ई वाला आ गया, ए खत्म। इथे आई एन सी, इथे ए खत्म। ये चार छोटे अक्षर की हो गए जी, बन गए। समझ आ गया बच्चा, कोई डाउट है विच? चलिए अगे। चलो जी, कोडिंग डिकोडिंग दे मैं ज्यादा क्वेश्चन लेके आई हाँ। बच्चे देखो, सोनू ए टू जेड याद करनी पौगी, वो च वोवल्स पांच होंगे, कॉन्सोनेंट्स 21 होंगे, याद करने पैणगे। उन्हां दी जिहड़ी मैंने वैल्यू याद करनी सिखाई सी, एजोटी, एदा विच, एदा पंजाबी च कोई रूल नहीं हैगा, ये सोनू अंग्रेजी दे विच ही याद करना पड़ेगा। ठीक है बच्चे, ये सोनू अंग्रेजी मीडियम च ही याद करना पड़ेगा, जिवें मैंने सोनू याद करवाया है। आओ जी, हुण उत्थे इंग्लिश की क्या हुंदा सी, इफ स्ट्रोंग इज रिटन एज, या इफ स्ट्रोंग इज कोडेड एज, बस पंजाबी च की लिखता, जे स्ट्रोंग नू, एक वर्ड देता आपां नू, जे स्ट्रोंग नू आर ओ टी एन एस जी, ठीक है, लिखिया जांदा है, ता उसे कोड विच नागपुर किवें लिखिया जावेगा, ता उसे कोड विच नागपुर किवें लिखिया जावेगा। स्ट्रोंग है, अगर तुसी इत्थे देखो एस टी भी है, आर भी है, ओ एन, मतलब इथों ही उल्ट फुल्ट करके लिखे। सब तो पहला तीजा अक्षर लिखता, फिर चौथा अक्षर लिखता, पहला तीजा अक्षर लिखता, फिर चौथा अक्षर लिखता। इथे भी आप एमी करिए, पहला तीजा अक्षर, फिर चौथा अक्षर। फिर इन्होंने की किया, फिर इन्होंने दूजा अक्षर लिखता, आपा भी दूजा अक्षर लिख देंगे। फिर इन्होंने इथों पंजवा अक्षर लिखता, फिर इन्होंने की किया, पंजवा अक्षर लिखता, तो आपा भी पंजवा अक्षर लिख देंगे। फिर इन्होंने पहला अक्षर लिखता, आपा भी पहला, फिर अखीर च इन्होंने आखिरी अक्षर, जी पी ए यू एन आर, ये अपना आंसर आ गया। समझ है? समझ आ गया। अगर किसी नु कोई दिक्कत है तां ओहो कोडिंग डिकोडिंग दे पहले दो तीन लेक्चर देख लवे, ओदे विच मैं ये सारे इस तरीके दे क्वेश्चन सोनू करवाए हुए ने। ठीक है, अज मैं पंजाबी च सिर्फ तां लेके आई हां कि बच्चों नु पता चल जाए कि पंजाबी दे विच क्वेश्चन किवें आंदे हैं। बहुत बच्चे कमेंट करके मैसेज करके कहने मैडम पंजाबी च क्लास लाओ जी। ठीक है, हुण इन्हां ने की कहा है कि अगर ए नु 26 कहा जाए, क्वेश्चन आप इंग्लिश भी किया होया, सन नु 27 कहा जाए, ठीक है, तो कैट का कोड दसो की बनेगा। ए 26 सज्जे पास्यों, ए 26 होंगे, हूँ आपू सज्जे पास्यों ही इन्हों की वैल्यू लिखनी पड़ेगी, सज्जे पास्यों। हाई स्कूल मैंने दसिया 8 आ गया, ठीक है, फालतू मैंने दसिया 6 आ गया, मैन मैंने दसिया 13 आ गया, 13 ते 6 19, 19 ते 8 एवें ही बच्चे आपने इतने लिख देना। ठीक है, कोर एक्स मैंने दसिया सी, एक्स की पिछों कितनी वैल्यू होएगी, 24, ये तो आपको पता ही है, 26। ए टी का आपने बनाया सी, हाँ जी, टी की वैल्यू 27 आ जूगा, ठीक है, की बन जूगा, 6 + 4 10 ते 57, जिन्हों वैल्यू नहीं कढ़नी आती सज्जे पास्यों वैल्यू पता है, मैंने एक फॉर्मूला दसिया सी, सज्जा प्लस खब्बा माइनस 1 इक्वल्स टू 27, खब्बा प्लस सज्जा माइनस 1 इक्वल्स टू 27, खब्बे पासे टी दी वैल्यू 20 है, आर आ जूगा, माइनस 1 आ जूगा, तो 27 आ जूगा, आर 27 चो 19 गए, किन्ना आ जूगा अपना, वो तुसी दस देना है। सॉरी 26, ठीक है, समझ आ गया बच्चे, समझ आ गया। फॉर्मूला सज्जा प्लस खब्बा माइनस 1 को इक्वल्स टू 26, ठीक है, अगे आ जाओ बच्चे, ये ब्लड रिलेशन दे देखो, इस तरीके नाल आएंगे क्वेश्चन। इन्होंने की कहा है, मंच ते एक औरत, मंच मतलब स्टेज,
ਉੱਥੇ ਆਪਣੀ ਫੋਟੋ ਆਉਂਦੀ ਹੁੰਦੀ ਸੀ, ਇੱਕ ਔਰਤ ਵੱਲ ਮਤਲਬ ਇੱਕ ਲੇਡੀ ਵੱਲ ਇਸ਼ਾਰਾ ਕਰਦਿਆਂ ਮੰਚ ਤੇ, ਸਟੇਜ ਤੇ ਇੱਕ ਲੇਡੀ ਵੱਲ ਇਸ਼ਾਰਾ ਕਰਦਿਆਂ ਮੰਜੂ ਨੇ ਕਿਹਾ, ਕਿਹਨੇ ਕਿਹਾ, ਮੰਜੂ ਨੇ ਕਿਹਾ, ਕੀ ਕਿਹਾ, ਉਹ ਮੇਰੀ ਮਾਂ, ਮੰਜੂ ਨੇ ਕਿਹਾ ਮੰਚ ਤੇ ਇੱਕ ਔਰਤ ਵੱਲ ਇਸ਼ਾਰਾ ਕਰਦਿਆਂ ਮੰਜੂ ਨੇ ਕਿਹਾ। ਪਹਿਲੀ ਲਾਈਨ ਦੀ ਸਮਝ ਆ ਗਈ? ਆਪਾਂ ਇੰਗਲਿਸ਼ 'ਚ ਕਿਵੇਂ ਕਰਦੇ ਸੀ? ਪੁਆਇੰਟਿੰਗ ਟੂ ਅ ਫੋਟੋਗ੍ਰਾਫ, ਠੀਕ ਹੈ, ਮੰਜੂ ਸੈਡ। ਬਸ ਇੱਥੇ ਕੀ ਹੈ, ਮੰਚ ਤੇ ਇੱਕ ਔਰਤ ਵੱਲ ਇਸ਼ਾਰਾ ਕਰਦਿਆਂ ਮੰਜੂ ਨੇ ਕਿਹਾ, ਕੀ ਕਿਹਾ ਜੀ, ਉਹ ਮੇਰੀ ਮਾਂ, ਜਿਹੜੀ ਆ ਲੇਡੀ ਆ ਉਸ ਬਾਰੇ ਗੱਲ ਹੋ ਰਹੀ ਹੈ, ਉਹ ਮੇਰੀ ਮਾਂ ਮਤਲਬ ਮੇਰੀ ਮਦਰ, ਠੀਕ ਹੈ, ਮਦਰ ਦੇ ਪੁੱਤਰ ਮਤਲਬ ਇਹਦਾ ਬੇਟਾ, ਮਦਰ ਦੇ ਪੁੱਤਰ ਦੇ ਪਿਤਾ, ਮਦਰ ਮੇਰੇ ਮਾਂ, ਉਹ ਜਿਹੜੀ ਜਨਾਨੀ ਹੈ ਮੇਰੀ ਮਾਂ, ਠੀਕ ਹੈ, ਮੇਰੀ ਮਾਂ ਦੇ ਪੁੱਤਰ ਦੇ ਜੋ ਪਿਤਾ ਹੈ ਮਤਲਬ ਇਹਦੀ ਮਦਰ ਦੇ ਜੋ ਫਾਦਰ ਹੋ ਗਏ, ਠੀਕ ਹੈ, ਦੀ ਭੈਣ ਹੈ ਮਤਲਬ ਉਹਦੀ ਸਿਸਟਰ ਹੈ, ਇਹਦੇ ਪਾਪਾ ਦੀ, ਦੇਖੋ ਇਹਦੀ ਮਾਂ ਦਾ ਮੁੰਡਾ ਇਹਦਾ ਕੀ ਲੱਗੂਗਾ, ਬ੍ਰਦਰ ਲੱਗੂਗਾ, ਮੰਜੂ ਦੀ ਮਾਂ ਦਾ ਮੁੰਡਾ ਮੰਜੂ ਦਾ ਕੀ ਲੱਗੂਗਾ, ਬ੍ਰਦਰ ਲੱਗੂਗਾ। ਹੁਣ ਮਾਂ ਦੇ ਪੁੱਤਰ ਦੇ ਪਿਤਾ, ਜਿਹੜੀ ਮਾਂ ਦੇ ਪੁੱਤਰ ਦਾ ਪਿਤਾ ਉਹ ਮੰਜੂ ਦੇ ਪਾਪਾ ਹੀ ਹੋਣਗੇ। ਅੱਗੇ ਉਹਨਾਂ ਦੀ ਜਿਹੜੀ ਸਿਸਟਰ ਹੈ ਉਹਨਾਂ ਦੀ ਸਿਸਟਰ ਹੈ ਆਲਰੇਡੀ, ਠੀਕ ਹੈ, ਤਾਂ ਉਹ ਔਰਤ ਮੰਜੂ ਦੀ ਕੀ ਲੱਗੇਗੀ, ਭੂਆ ਲੱਗੇਗੀ। ਮੰਜੂ ਨੇ ਕੀ ਕਿਹਾ ਕਿ ਜਿਹੜੀ ਆ ਜਨਾਨੀ ਫੋਟੋ ਦੇ ਵਿੱਚ ਹੈ ਨਾ, ਇਹ ਜਿਹੜੀ ਮੇਰੀ ਮਾਂ ਹੈ, ਠੀਕ ਹੈ, ਉਹਦਾ ਜਿਹੜਾ ਪੁੱਤਰ ਹੈ, ਉਹਦੇ ਜੋ ਪਿਤਾ ਹੈ ਮਤਲਬ ਉਹਦੇ ਜੋ ਪਾਪਾ ਨੇ, ਮਤਲਬ ਮੰਜੂ, ਮੰਜੂ ਦੀ ਮੰਮੀ, ਮੰਜੂ ਦਾ ਬ੍ਰਦਰ, ਅੱਗੇ ਮੰਜੂ ਦੇ ਪਾਪਾ, ਠੀਕ ਹੈ, ਉਹ ਆਹ ਲੇਡੀ ਉਹਨਾਂ ਦੀ ਸਿਸਟਰ ਹੈ, ਮਤਲਬ ਆਹ ਫੈਮਿਲੀ ਬਣ ਗਈ, ਪਾਪਾ, ਮੰਮੀ, ਇਹ ਇਹਨਾਂ ਦਾ ਮੁੰਡਾ, ਇਹ ਮੰਜੂ, ਇੱਥੇ ਇੱਕ ਲੇਡੀ ਸੀਗੀ, ਠੀਕ ਹੈ, ਉਹ ਇਹਦੇ ਪਾਪਾ ਦੀ ਕੀ ਸੀ, ਸਿਸਟਰ ਸੀ, ਅਗਰ ਸਿਸਟਰ ਸੀ ਤਾਂ ਕੀ ਲੱਗੂਗੀ, ਭੂਆ ਲੱਗੂਗੀ, ਤਾਂ ਕੀ ਲੱਗੂਗੀ, ਭੂਆ ਲੱਗੂਗੀ। ਸਮਝ ਆਇਆ ਕੋਈ ਡਾਊਟ ਇੱਥੇ, ਕੋਈ ਡਾਊਟ ਇੱਥੇ, ਸਾਰਿਆਂ ਨੂੰ ਕਲੀਅਰ ਹੈ? ਚੱਲੀਏ ਅੱਗੇ, ਆਓ ਜੀ, ਦੇਖੋ ਜੀ, ਕੋਡਿੰਗ ਦਾ ਕੁਸ਼ਚਨ ਆ ਗਿਆ। ਜੇ ਜ਼ੈਡ 26 ਹੈ, ਨੈਟ 39 ਹੈ, ਤਾਂ ਨੈਟ ਦੀ ਤੁਸੀਂ ਵੈਲਿਊ ਦੱਸਣੀ ਹੈ। ਜ਼ੈਡ ਦੀ ਵੈਲਿਊ 26 ਹੁੰਦੀ ਹੈ, ਐਨ ਦੀ 14 ਹੁੰਦੀ ਹੈ, ਈ ਦੀ 5 ਹੁੰਦੀ ਹੈ, ਟੀ ਦੀ ਕਿੰਨੀ ਹੁੰਦੀ ਹੈ ਬੱਚੇ, 20 ਹੁੰਦੀ ਹੈ, 20 + 14, 34 + 5, 39। ਇੱਥੇ ਵੀ ਆਪਾਂ ਨੇ ਸੇਮ ਐਵੇਂ ਹੀ ਕਰ ਦੇਣਾ, 14 + 21 + 20 ਕਿੰਨਾ ਬਣ ਗਿਆ, 5, 2 2 4 ਤੇ 5 55। ਬੱਚੇ ਅਗਰ ਤੁਸੀਂ ਹਊਆ ਬਣਾ ਲਓਗੇ, ਹਾਏ ਮੈਡਮ ਪੰਜਾਬੀ, ਹਾਏ ਮੈਡਮ ਪੰਜਾਬੀ ਚ ਕਰਨਾ ਹੈ, ਠੀਕ ਹੈ, ਇੰਗਲਿਸ਼ ਤੁਹਾਨੂੰ ਆਪਣੇ ਆਪ ਹੀ ਔਖੀ ਲੱਗੇਗੀ। ਦੇਖੋ ਬੱਚੇ, ਮੇਰੀ ਗੱਲ ਸੁਣੋ, ਤੁਸੀਂ ਹਰ ਪੇਪਰ ਚ 10 ਜਾਂ 15 ਜਾਂ 20 ਨੰਬਰ ਦੀ ਇੰਗਲਿਸ਼ ਆਉਂਦੀ ਹੀ ਆਉਂਦੀ ਹੈ, ਆਉਂਦੀ ਹੈ ਨਾ, ਤੇ ਬਿਲਕੁਲ ਈਜ਼ੀ ਲੈਵਲ ਦੀ ਇੰਗਲਿਸ਼ ਆਉਂਦੀ ਹੈ, ਬਿਲਕੁਲ ਈਜ਼ੀ ਗ੍ਰਾਮਰ ਆਉਂਦੀ ਹੈ, ਠੀਕ ਹੈ। ਰੀਜ਼ਨਿੰਗ 'ਚ ਦੇਖੋ, ਸਿਰਫ ਜੇ ਤਾਂ ਦੇ ਬਰਾਬਰ, ਆਹ 4 ਅੱਖਰ ਪੰਜਾਬੀ 'ਚ ਨੇ, ਬਾਕੀ ਤਾਂ ਸਾਰਾ ਇੰਗਲਿਸ਼ ਦੇ ਵਿੱਚ ਹੀ ਲਿਖਿਆ ਗਿਆ ਨਾ ਰੀਜ਼ਨਿੰਗ ਦਾ ਕੁਸ਼ਚਨ, ਤਾਂ ਤੁਸੀਂ ਕੋਸ਼ਿਸ਼ ਕਰਿਆ ਕਰੋ ਇੱਕ ਵਾਰ ਕਿ ਅਸੀਂ ਇੰਗਲਿਸ਼ ਦੇ ਵਿੱਚ ਸਮਝਣਾ ਸ਼ੁਰੂ ਕਰੀਏ, ਕਿਉਂਕਿ ਮੈਂ ਇੱਕ ਇੱਕ ਅੱਖਰ ਨੂੰ ਪੰਜਾਬੀ ਦੇ ਵਿੱਚ ਸਮਝਾਉਂਦੀ ਹਾਂ। ਅਗਰ ਕੋਈ ਸਟੇਟਮੈਂਟ ਲਿਖੀ ਹੋਵੇ, ਮੈਨੂੰ ਪੰਜਾਬੀ 'ਚ ਪੜ੍ਹਾਉਣਾ ਕੋਈ ਔਖਾ ਨਹੀਂ ਹੈ, ਪਰ ਮੈਨੂੰ ਇਹ ਹੈ ਕਿ ਅਗਰ ਤੁਸੀਂ ਰੀਜ਼ਨਿੰਗ ਨੂੰ ਇੰਗਲਿਸ਼ ਦੇ ਵਿੱਚ ਕਰ ਲਓਗੇ ਤਾਂ ਮੇ ਵੀ ਕਿਤੇ ਨਾ ਕਿਤੇ ਤੁਹਾਡੀ ਇੰਗਲਿਸ਼ ਥੋੜ੍ਹੀ ਬਹੁਤ ਇੰਪਰੂਵ ਹੋ ਜਾਵੇ, ਠੀਕ ਹੈ। ਅੱਗੇ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਕਹੋਗੇ ਅਸੀਂ ਉਵੇਂ ਹੀ ਕਰਵਾਵਾਂਗੇ। ਨੈਕਸਟ ਆ ਜਾਓ, ਇਹਨਾਂ ਨੇ ਕੀ ਕਿਹਾ ਹੈ, ਬਹੁਤ ਹੀ ਹਲੇ ਮੈਂ ਬੇਸਿਕ ਲੈਵਲ ਦੇ ਕੁਐਸਚਨ ਲੈ ਕੇ ਆਈ ਹਾਂ, ਪਰ ਇਹ ਸਾਰੇ ਕੁਐਸਚਨ ਮੈਂ ਇੰਗਲਿਸ਼ ਮੀਡੀਅਮ ਦੇ ਵਿੱਚ ਕਰਵਾਏ ਹੋਏ ਆ। ਇੱਕ ਖਾਸ ਕੋਡ ਵਿੱਚ ਆਡੀਟੋਰੀਅਮ ਆਡੀਟੋਰੀਅਮ ਨੂੰ ਕੀ ਲਿਖਿਆ ਗਿਆ ਹੈ, ਆਡੀਟੋਰੀਅਮ ਨੂੰ ਲਿਖਿਆ ਗਿਆ ਹੈ MUIROPIBUA। ਤਾਂ ਤੁਸੀਂ ਦੱਸੋ ਮਿਸ ਫੋਰਚੂਨ ਨੂੰ ਕੀ ਲਿਖਿਆ ਜਾਵੇਗਾ,
ਇਹਨਾਂ ਨੇ ਕੀ ਕਿਹਾ ਹੈ, ਇੱਕ ਖਾਸ ਕੋਡ ਵਿੱਚ ਆਡੀਟੋਰੀਅਮ ਨੂੰ ਲਿਖਿਆ ਗਿਆ ਹੈ MUIROTIDUA। ਤਾਂ ਮਿਸ ਫੋਰਚੂਨ ਦੱਸੋ ਕਿਵੇਂ ਲਿਖਿਆ ਜਾਵੇਗਾ? ਜੇ ਤੁਸੀਂ ਧਿਆਨ ਨਾਲ ਦੇਖੋ, ਐਮ ਨਾਲ MUIROTIDUA ਇਹ ਸਾਰਾ ਲਿਖਿਆ ਗਿਆ, ਠੀਕ ਹੈ। ਮਿਸ ਫੋਰਚੂਨ ਹੁਣ ਕਿਵੇਂ ਲਿਖਿਆ ਜਾਊਗਾ? EN UTROFSIU। मिस फॉर्च्यून की में लिखा जाएगा इस तरीके नाल। देखो कितने है, EN UTRO FS I सॉरी M FS I M। क्लियर है? ਇਹਦੇ ਵਿੱਚ ਬੱਚੇ ਕੋਈ ਡਾਊਟ, ਕੋਈ ਦੁਵਿਧਾ ਹੋਵੇ ਕਿਸੇ ਵੀ ਸਟੂਡੈਂਟ ਨੂੰ ਤਾਂ ਪੁੱਛ ਸਕਦੇ ਆ। ਬਾਕੀ ਮੈਂ ਬਾਰ ਬਾਰ ਕਹਿ ਰਹੀ ਹਾਂ, ਦੇਖੋ ਬੱਚੋ ਬਿਲਕੁਲ ਹੀ ਈਜ਼ੀ ਹੈ, ਠੀਕ ਹੈ। ਚਾਹੇ ਤੁਸੀਂ ਪੰਜਾਬੀ 'ਚ ਕਰੋ, ਚਾਹੇ ਤੁਸੀਂ ਇੰਗਲਿਸ਼ ਦੇ ਵਿੱਚ ਕਰੋ, ਪਰ ਕੋਸ਼ਿਸ਼ ਕਰੋ ਕਿ ਇੰਗਲਿਸ਼ ਦੇ ਵਿੱਚ ਸਮਝ ਸਕੋ, ਠੀਕ ਹੈ। ਕਿਉਂਕਿ ਰੀਜਨਿੰਗ 'ਚ ਕੁਝ ਵਰਡਸ ਇਹੋ ਜਿਹੇ ਆ ਕਿ ਆਪਾਂ ਨੂੰ ਇੰਗਲਿਸ਼ ਦੇ ਵਿੱਚ ਆਉਣੇ ਚਾਹੀਦੇ ਆ। ਹੁਣ ਮੈਂ ਇਹ ਕੁਐਸਚਨ ਇੰਗਲਿਸ਼ ਪੰਜਾਬੀ ਦੋਨਾਂ 'ਚ ਲੈ ਕੇ ਆਈ ਹਾਂ। ਦੇਖੋ ਇਨ ਅ ਸਰਟਨ ਕੋਡ ਕੀ ਆਇਆ? ਇਨ ਅ ਸਰਟਨ ਕੋਡ ਸੋਨੇ ਤੋਂ ਕੋਈ ਮਤਲਬ ਨਹੀਂ, ਚਾਹੇ ਪੰਜਾਬੀ ਇੱਕ ਨਿਸ਼ਚਿਤ ਕੋਡ ਵਿੱਚ ਆਪਾਂ ਨੂੰ ਕੋਈ ਮਤਲਬ ਨਹੀਂ। ਆਪਾਂ ਨੂੰ ਆਹ ਚੀਜ਼ ਦਿਖ ਰਹੀ ਹੈ ਨਾ, ਆਹ ਚੀਜ਼ ਦਿਖ ਰਹੀ ਹੈ ਨਾ, 15789 ਕੀ ਲਿਖਿਆ ਗਿਆ? XTZAL ਇੱਥੇ ਵੀ ਆਹੀ ਲਿਖਿਆ ਗਿਆ ਹੈ, ਠੀਕ ਹੈ। ਤੇ 2346 ਨੂੰ ਕੀ ਲਿਖਿਆ ਗਿਆ ਹੈ? 2346 ਨੂੰ ਲਿਖਿਆ ਗਿਆ NPSU, ਠੀਕ ਹੈ। 2346 ਨੂੰ NPSU ਲਿਖਿਆ ਗਿਆ। ਉਸ ਕੋਡ ਵਿੱਚ 23549 ਨੂੰ ਕਿਵੇਂ ਲਿਖਿਆ ਗਿਆ ਹੈ? ਹੁਣ ਦੱਸੋ 23549 ਨੂੰ ਕਿਵੇਂ ਲਿਖਿਆ ਜਾਵੇਗਾ? ਕਰਵਾਇਆ ਹੋਇਆ ਸੇਮ ਕੁਐਸਚਨ, ਕੁਛ ਨਹੀਂ ਕਰਨਾ, ਜਿਵੇਂ ਕਿ ਤੁਹਾਨੂੰ ਕੁਐਸਚਨ ਦੇ ਰੱਖਿਆ ਹੈ ਉਸੇ ਤੋਂ ਦੇਖ ਦੇਖ ਕੇ ਲਿਖ ਦੇਣਾ, ਠੀਕ ਹੈ। ਉਸੇ ਤੋਂ, ਇਹਦੇ ਵਿੱਚ ਕੋਈ ਲੌਜਿਕ ਤਾਂ ਆਪਾਂ ਲਗਾ ਨਹੀਂ ਸਕਦੇ। ਦੋ ਹੈਗੇ ਆਪਣਾ, ਹੈਗਾ ਤਿੰਨ, ਹੈਗਾ ਹੈਗਾ ਪੰਜ, ਹੈਗਾ ਹੈਗਾ ਚਾਰ, ਹੈਗਾ ਨੌ, ਹੈਗਾ ਉਹੀ ਸੇਮ ਆਜੂਗਾ। ਦੋ ਤੇ ਕਿਹੜਾ ਹੈ ਜੀ? ਆਪਣਾ ਐਨ ਹੈ। ਤਿੰਨ ਤੇ ਕਿਹੜਾ ਜੀ? ਆਪਣਾ ਪੀ ਹੈ। ਪੰਜ ਤੇ ਕੀ ਹੈ ਜੀ? ਟੀ। ਚਾਰ ਤੇ ਐਸ, ਤੇ ਐਨ ਤੇ ਐਲ ਤੇ ਸੋਰੀ ਨਾਈਨ ਤੇ ਐਲ, NPTSL, NPTSL। ਕਲੀਅਰ ਹੈ? ਕੋਈ ਡਾਊਟ? ਬਿਲਕੁਲ ਈਜ਼ੀ ਸੀ ਬੱਚੇ, ਸਮਝ ਆ ਰਹੇ ਹੈ ਨਾ? ਪੰਜਾਬੀ ਦੇ ਵਿੱਚ ਕਰਕੇ ਸਮਝ ਆ ਰਿਹਾ ਹੈ? ਕਿਵੇਂ ਲੱਗ ਰਿਹਾ ਪੰਜਾਬੀ ਦੇ ਵਿੱਚ ਤੁਹਾਨੂੰ? ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਲਾ ਕੁਐਸਚਨ ਆ ਜਾਓ। ਕੀ ਕਿਹਾ ਇਹਨਾਂ ਨੇ? ਜੇ ਵਿਕਟਰੀ ਨੂੰ YLFWRUV ਦੇ ਰੂਪ ਵਿੱਚ ਕੋਡ ਕੀਤਾ ਗਿਆ ਹੈ ਤਾਂ ਫਿਰ ਸਕਸੈਸ ਦਾ ਕੋਡ ਕਿਵੇਂ ਬਣਾਇਆ ਜਾ ਸਕਦਾ ਹੈ? ਅਗਰ ਵਿਕਟਰੀ ਨੂੰ YLFWRUV ਦੇ ਰੂਪ ਵਿੱਚ ਕੋਡ ਕੀਤਾ ਗਿਆ ਹੈ ਤਾਂ ਫਿਰ ਸਕਸੈਸ ਦਾ ਕੋਡ ਕਿਵੇਂ ਬਣਾਇਆ ਜਾ ਸਕਦਾ ਹੈ? ਪੇਪਰ 'ਚ ਤੁਹਾਨੂੰ ਦੇਖੋ ਇੰਨਾ ਹੀ ਪੜ੍ਹਨ ਦੀ ਲੋੜ ਪਊ, ਵਿਕਟਰੀ ਨੂੰ ਤੇ ਸਕਸੈਸ ਦਾ ਕੋਡ ਤੁਸੀਂ ਲੱਭਣਾ ਹੈ। VWX ਦੋ ਅੱਖਰ ਛੱਡੇ ਆ, IJK ਦੋ ਅੱਖਰ ਛੱਡੇ ਆ, CDE, TUV, OPQ, RST, YZA ਦੋ ਦੋ ਅੱਖਰ ਛੱਡ ਕੇ ਲਿਖਤਾ, STUV U ਤੋਂ ਬਾਅਦ, VWX C ਤੋਂ ਬਾਅਦ, DEF DEF, ਠੀਕ ਹੈ। E ਤੋਂ ਬਾਅਦ ਕੀ ਆਊਗਾ? E ਤੋਂ ਬਾਅਦ ਕੀ ਆਊਗਾ ਬੱਚੇ? ਹਾਂਜੀ ਹਾਂਜੀ, ਬੋਲੋ ਬੋਲੋ ਬੋਲੋ, ਲਿਖੋ ਸਾਰੇ ਕੋਡ ਬਣਾਓ ਫਟਾਫਟ ਫਟਾਫਟ ਕੋਡ ਬਣਾਓ ਬੱਚੇ ਸਾਰੇ। ਈ ਤੋਂ ਬਾਅਦ FGH, ਐਸ ਤੋਂ ਬਾਅਦ TUV, ਫਿਰ ਇਸ ਤੋਂ ਬਾਅਦ TUV। ਕੋਡ ਕੀ ਬਣ ਗਿਆ ਆਪਣਾ? BVXFFHVV।
ਕਲੀਅਰ ਹੈ? ਇੱਥੇ ਤਾਂ ਕਿਸੇ ਨੂੰ ਕੋਈ ਵੀ ਡਾਊਟ ਹੋਵੇ, ਸਾਰਿਆਂ ਨੂੰ ਸਮਝ ਆ ਗਿਆ ਨਾ? ਆਓ ਜੀ ਅੱਗੇ, ਇਹ ਕੁਐਸਚਨ ਵੀ ਆਪਾਂ ਕੀਤਾ ਹੋਇਆ ਹੈ ਕਿ ਲਿਖੇ ਇਨ ਅ ਸਰਟਨ ਕੋਡ ਲੈਂਗੁਏਜ ਮਦਰਾਸ ਤੇ ਬੰਬੇ ਦਾ, ਬਸ ਉਵੇਂ ਹੀ ਪੰਜਾਬੀ ਚ ਕਿਸੇ ਖਾਸ ਭਾਸ਼ਾ ਵਿੱਚ, ਬੱਚੇ ਤਾਂ ਇੰਗਲਿਸ਼ ਹੀ ਲਿਖਿਆ ਜਾਊਗਾ, ਹੁਣ ਇਹ ਵਰਡ ਤਾਂ ਇੰਗਲਿਸ਼ ਹੀ ਲਿਖੇ ਜਾਣਗੇ ਨਾ, ਇਸੇ ਕਰਕੇ ਮੈਂ ਰੀਜਨਿੰਗ ਕਹਿੰਦੀ ਹਾਂ ਕਿ ਇੰਗਲਿਸ਼ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰੋ, ਇਹਨੂੰ ਤਾਂ ਆਪਾਂ ਪੰਜਾਬੀ ਚ ਲਿਖ ਨਹੀਂ ਸਕਦੇ। ਮਦਰਾਸ ਪਲੱਸ ਵਨ ਪਲੱਸ ਵਨ ਪਲੱਸ ਵਨ ਪਲੱਸ ਵਨ ਪਲੱਸ ਵਨ ਪਲੱਸ ਵਨ, ਠੀਕ ਹੈ? ਸੀ ਪੀ ਐਨ ਏ ਬੀ ਐਂਡ ਜ਼ੈਡ, ਦੇਖ ਲਓ ਕਿੱਥੇ ਹੈ। ਸੀ ਪੀ ਐਨ ਸੀ ਬੀ ਜ਼ੈਡ, ਕਲੀਅਰ ਹੈ? ਸਮਝ ਆ ਗਿਆ? ਬੱਚੇ ਆਪਣੀ ਰੀਜਨਿੰਗ ਦੀਆਂ ਰੋਜ਼ 2 ਕਲਾਸਿਸ ਹੁੰਦੀਆਂ, ਇੱਕ ਹੁੰਦੀ ਹੈ ਜੀ 6:15 ਵਜੇ, ਇੱਕ ਹੁੰਦੀ ਹੈ ਰਾਤ ਨੂੰ 10 ਵਜੇ, ਠੀਕ ਹੈ? ਦੋਨੋਂ ਕਲਾਸਿਸ ਜ਼ਰੂਰ ਜੁਆਇਨ ਕਰਿਆ ਕਰੋ। ਆਪਾਂ ਨੇ ਇੱਕ ਕੋਡਿੰਗ ਡੀਕੋਡਿੰਗ ਚੈਪਟਰ ਖਤਮ ਕਰ ਲਿਆ, ਇਹਨੂੰ ਤੁਸੀਂ ਪੰਜਾਬੀ 'ਚ ਵੀ ਕੋਡਿੰਗ ਡੀਕੋਡਿੰਗ ਹੀ ਕਹੋਗੇ। ਦੂਜਾ ਆਪਾਂ ਨੇ ਬਲੱਡ ਰਿਲੇਸ਼ਨ ਕਰ ਲਿਆ, ਠੀਕ ਹੈ? ਬਲੱਡ ਰਿਲੇਸ਼ਨ ਕਹਿੰਦਾ ਬਲੱਡ ਰਿਲੇਸ਼ਨ, ਖੂਨੀ ਰਿਸ਼ਤਾ ਕਹਿੰਦਾ ਖੂਨੀ ਰਿਸ਼ਤਾ। ਤੀਜਾ ਆਪਾਂ ਨੇ ਡਾਇਰੈਕਸ਼ਨ ਸੈਂਸ ਕਰ ਲਿਆ, ਤੇ ਚੌਥਾ ਆਪਾਂ ਨੇ ਐਲਫਾਬੈਟ ਟੈਸਟ ਕਰ ਲਿਆ। ਚੌਥਾ ਆਪਾਂ ਨੇ ਐਲਫਾਬੈਟ ਟੈਸਟ ਕਰ ਲਿਆ। ਇਹ 4 ਚੈਪਟਰ ਆਪਣੇ ਪੂਰੇ ਹੋ ਚੁੱਕੇ ਨੇ, ਠੀਕ ਹੈ? ਨੀਅਰ ਅਬਾਊਟ 18 ਵੀਡੀਓਜ਼ ਹੈ, ਤੁਸੀਂ ਉਹਨਾਂ ਨੂੰ ਦੇਖ ਲਓ, ਠੀਕ ਹੈ? ਤੁਹਾਡੇ ਲਈ ਬਹੁਤ ਹੀ ਬੈਨੀਫਿਟ ਹੋਏਗਾ ਅਗਰ ਤੁਸੀਂ ਉਹ 18 ਵੀਡੀਓਜ਼ ਦੇਖਦੇ ਹੋ। ਜੋ ਕੁਐਸਚਨਸ ਮੈਂ ਤੁਹਾਨੂੰ ਉਹ ਵੀਡੀਓਜ਼ ਦੇ ਵਿੱਚ ਕਰਵਾਏ ਹੈ, ਠੀਕ ਹੈ, ਤੁਸੀਂ ਸੋਚ ਕੇ ਚੱਲੋ ਕਿ 18 ਵੀਡੀਓਜ਼ ਦੇਖ ਕੇ 4 ਤੋਂ 6 ਨੰਬਰ ਤੁਸੀਂ ਆਪਣੇ ਪੱਕੇ ਕਰ ਸਕਦੇ ਹੋ। ਵੱਧ ਵੀ ਹੋ ਸਕਦੇ ਆ, 8 ਵੀ ਹੋ ਸਕਦੇ ਆ, 4 ਤੋਂ 8 ਵੀ ਹੋ ਸਕਦੇ ਆ। ਮੈਂ ਮਿਨੀਮਮ ਲੈ ਕੇ ਚੱਲ ਰਹੀ ਹਾਂ ਕਿ 4 ਤੋਂ 6 ਤੁਹਾਡੇ ਨੰਬਰ ਪੱਕੇ ਉਹਦੇ ਵਿੱਚ ਹੈਗੇ ਨੇ। ਕਲੀਅਰ ਹੈ? ਅੱਗੇ ਆ ਜਾਓ ਜੀ, ਹੁਣ ਨੈਕਸਟ ਕੁਐਸਚਨ ਕਰਦੇ ਹਾਂ। ਇਹਨਾਂ ਨੇ ਕੀ ਕਿਹਾ ਹੈ, ਜੇ ਦਿੱਲੀ ਨੂੰ 7-3-5-4-1 ਅਤੇ ਕੈਲਕਟਾ ਨੂੰ 8-2-5-8-9-6-6-2 ਦੇ ਤੌਰ ਤੇ ਲਿਖਿਆ ਜਾਂਦਾ ਹੈ ਤਾਂ ਕੈਲਕਟ ਦੱਸੋ, ਕੈਲਕਟ ਦਾ ਕੋਡ ਕੀ ਹੋਵੇਗਾ? ਸੀ ਦਾ ਕੋਡ 8 ਹੈ, ਏ ਦਾ 2 ਹੈ, ਐਲ ਦਾ 5 ਹੈ, ਆਈ ਦਾ 1 ਹੈ, ਸੀ ਦਾ 8 ਹੈ, ਯੂ ਦਾ 9 ਹੈ, ਟੀ ਦਾ 6 ਹੈ। ਕੀ ਆਊਗਾ ਜੀ? 8-2-5-1-8-9-6, ਕੈਲਕਟ ਦਾ ਕੋਡ ਕੀ ਆਜੂਗਾ? 8-2-5-1-8-9-6, ਸਮਝ ਆ ਗਿਆ ਜੀ? ਸਿੱਧਾ ਤੁਸੀਂ ਦੇਖ ਕੇ ਹੀ ਲਿਖਣਾ ਹੈ। ਕਰੋ, ਅਗਲਾ ਕੁਐਸਚਨ ਕਰੋ, ਅਗਲਾ ਕੁਐਸਚਨ ਕਰੋ ਫਟਾਫਟ। ਕੀ ਕਿਹਾ ਇਹਨਾਂ ਨੇ? ਇੱਕ ਨਿਸ਼ਚਿਤ ਕੋਡ ਵਿੱਚ 9-5-7-8-9 ਨੂੰ ਈ ਜੀ ਕੇ ਪੀ ਟੀ ਲਿਖਿਆ ਗਿਆ ਹੈ ਅਤੇ ਏ ਐਲ ਯੂ ਆਰ ਨੂੰ ਲਿਖਿਆ ਗਿਆ ਹੈ 2-4-3-6, ਤਾਂ ਉਸ ਕੋਡ ਦੇ ਵਿੱਚ 2-4-5-3-9 ਨੂੰ ਕੀ ਲਿਖਿਆ ਜਾਵੇਗਾ? 2 ਦੇਖੋ ਕੀ ਆ ਰਿਹਾ ਹੈ, ਏ ਆ ਰਿਹਾ ਹੈ, 4 ਤੇ ਐਲ ਆ ਰਿਹਾ ਹੈ, 5 ਤੇ ਜੀ ਆ ਰਿਹਾ ਹੈ, 3 ਤੇ ਯੂ ਆ ਰਿਹਾ ਹੈ, 9 ਤੇ ਟੀ ਆ ਰਿਹਾ ਹੈ, ਠੀਕ ਹੈ? ਤਾਂ ਆਂਸਰ ਕੀ ਆਜੂਗਾ? ਏ ਐਲ ਜੀ ਯੂ ਟੀ, ਏ ਐਲ ਜੀ ਯੂ ਟੀ। 4-5 ਕੁਐਸਚਨ ਮੈਂ ਤੁਹਾਨੂੰ ਹੋਮਵਰਕ ਲਈ ਦੇ ਰਹੀ ਹਾਂ, ਉਹ ਕੁਐਸਚਨ ਤੁਸੀਂ ਆਪਣੇ ਘਰ ਤੋਂ ਕਰਨੇ ਹੈ। ਨੈਕਸਟ ਕਲਾਸ ਦੇ ਵਿੱਚ ਮੈਂ ਡਿਸਕਸ਼ਨ ਕਰਵਾਉਂਗੀ। ਫਟਾਫਟ ਸਕਰੀਨਸ਼ੋਟ ਲੈ ਲਓ ਬੱਚੇ, ਫਟਾਫਟ ਸਕਰੀਨਸ਼ੋਟ ਲੈ ਲਓ ਆ ਕੁਐਸਚਨਾਂ ਦਾ। ਇਹ ਆਪਾਂ ਨੇ ਇੰਗਲਿਸ਼ ਮੀਡੀਅਮ ਦੇ ਵਿੱਚ ਕੀਤੇ ਹੋਏ ਹੈ, ਠੀਕ ਹੈ? ਇਹ ਕੁਐਸਚਨ ਆਪਾਂ ਇੰਗਲਿਸ਼ ਮੀਡੀਅਮ ਦੇ ਵਿੱਚ ਕੀਤੇ ਹੋਏ ਹੈ, ਇਹ ਕੁਐਸਚਨ ਤੁਸੀਂ ਟਰਾਈ ਕਰੋ। ਮੈਂ ਅਗਲੇ ਜੋ ਆਪਣੀ 10 ਵਜੇ ਕਲਾਸ ਹੈ ਉਹਦੇ ਵਿੱਚ ਇਹ ਸਾਰੇ ਕੁਐਸਚਨ ਪੂਰੇ ਕਰਵਾ ਦੇਵਾਂਗੀ। ਇੱਕ ਵਾਰ ਟਰਾਈ ਜ਼ਰੂਰ ਕਰੋ, ਫਟਾਫਟ ਸਕਰੀਨਸ਼ੋਟ ਲੈ ਲਓ। ਠੀਕ ਹੈ।
ਇਹ 9 ਕੁਐਸਚਨ ਹੈ ਜੋ ਤੁਸੀਂ ਕਰਕੇ ਆਨੇ ਹੈ। ਇਹ 9 ਕੁਐਸਚਨ ਹੈ ਜੋ ਤੁਸੀਂ ਕਰਕੇ ਆਨੇ ਹੈ। ਕਲੀਅਰ ਹੈ ਜੀ? ਇੱਕ ਵਾਰ ਦੇ ਫੇਰ ਦੇਖੋ, ਸਿੰਪਲ ਖਾਸ ਕੋਡ ਵਾਲਾ, ਫਿਰ ਫਿਕਟੀਅਸ ਜਿਹੜਾ ਕੋਡਿੰਗ ਵਾਲਾ ਸੀ, ਇਹ ਵੀ ਫਿਕਟੀਅਸ ਕੋਡਿੰਗ ਦੇ ਹੈ। ਠੀਕ ਹੈ, ਇਹ ਕੋਡਿੰਗ ਡੀਕੋਡਿੰਗ ਦਾ ਹੀ ਹੈ। ਇਹ ਡਿਕਸ਼ਨਰੀ ਆਰਡਰ ਦੇ ਵਿੱਚ ਅਰੇਂਜ ਕਰਨੇ ਹੈ, ਅਲਫਾਬੈਟਿਕਲੀ ਆਰਡਰ ਦੇ ਵਿੱਚ।